ये जी इस वक्त मैं बैठा हूँ चक नंबर 12 MR, चक नंबर 12 MR मुल्तान। और यू मुल्तान तो दुनियापुर रोड पे है, सेना चौक है ग्यारह मील, और 11 मील है, 11 मील 20 किलोमीटर का लगभग है यू अपना मुल्तान तो अड्डा दुनियापुर रोड पर। इस गले यू अपना चक है 12 MR। और इसके अलावा बाकी देख देख मखदूम मस्जिद है, खानपुर मॉडल है, आगा जाकर फिर जानिया आ जाए, ये मुख्तलिफ गांव है उनको। और ये बुजुर्ग बैठे हैं, इनको पूछा। हाँ अस्सलाम वालेकुम बुजुर्ग। वालेकुम अस्सलाम, क्या हाल है? ठीक ठाक हो? बड़ा बड़ा अच्छा, चलो जी अल्लाह ताला खैर मेरे रखा है। और सेहत तबीयत ठीक है सब? अल्हम्दुलिल्लाह। चलो अच्छा, कोई तेरे पर मैं पूछूंगा हिंदुस्तान की बात है, ठीक है जी? अच्छा तो थोड़ा एक तो थोड़ा ऊंचा बोल गया, ठीक है? अच्छा नाम बता दो अपना, की है? मेरा नाम फकीर मोहम्मद। फकीर मोहम्मद। और तेरा अब्बा जी का नाम क्या था? ताजदीन। ताजदीन। अच्छा रुकनू। अच्छा दादा का नाम था रुकनू। अच्छा तो हिंदुस्तान में कौन सा गांव में रहा करते? आपड़ी। आपड़ी, तो यू आपड़ी गांव था, कौन सा जिले में पढ़ा करता? जिला करनाल में। जिला करनाल, तहसील कैथड़। तहसील कैथड़, ठीक। थाना पुंडरी। थाना पुंडरी। तो इसके अलावा दौरा कौन से गांव थे? और शेरा दौरा, जुआना, बरसाना। अच्छा ये जंगल, ये अलग अलग। अच्छा ये हिंदू क्या हिंदुओं के काम थे? आपड़ी में मुसलमान थे? आपड़ी मुसलमान थे। किराड़। अच्छा किराड़ भी थे? ये वाणिये, वाणिये बहुत थे। अच्छा तो जो सा आपड़ी काम कितना बड़ा था? इतना बड़ा काम था आपड़ी के पर्दे पास से वर्द इस पास आ जाता खुद का, और 6 महीने मेरे चाचे ना वाया हुआ। अच्छा फिर वो कुदरत जी उस पास से काम तक गया, देख लिया ना, और ना गया खरा सलाम वालेकुम खरा किस तरह आता कोई यार भी कोई काम तक कराने आ गई लो अब यार मारा बोल जिसे पुण्य 6 महीने को खा गया किस रंग का फलाना रंग का अब जो हड़ी के बड़े बैठ रहा है मखड़े जा। अच्छा हाँ जी, तो बड़ा ही काम था। तो इसमें अपना हिंदू मुसलमान दोनों थे? हाँ। तो हिंदू मुसलमान गणित थे कि हिंदू मुसलमान बने थे? मुसलमान किस कौम के थे? चौहान। चौहान भी से, मैं भट्टी भी से। अच्छा चौहान भट्टी थे, राजपूत थे सर। और हिंदू किस कौम के थे? हिंदू फलाड़पुर थे, ब्राह्मण भी थे। अच्छा ब्राह्मण थे, बाणिये थे, बाणिये ब्राह्मण थे, और चूड़े भी थे। अच्छा चूड़े भी, चुमार भी, चूड़े चुमार भी। अच्छा जाट कौन थे? जाट। अच्छा अरे जो राजपूत हिंदू राजपूत भी थे कोई? हाँ थे, हिंदू राजपूत थोड़े थे कोई नहीं। अच्छा ज़्यादा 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 मतलब हरी मुसलमान थे। अच्छा तो ये बताओ कि आपड़ी गांव में तारा पहला जिस टाइम आपड़ी में या बाकी छोटे इलाके होंगे? हाँ। बाकी भी तारे मामे बुआ लवा इलाके में यहाँ बैठे हमारे पाँव तो। अच्छा उलाने के। अच्छा ये बताओ, ये पूछना चाहूँगा आपकी बात कि पाकिस्तान जिद कौन ही बनया था? हाँ। उस टाइम पाकिस्तान बनता पहला जिद रहा करते हो रहा है? हाँ। तो हिंदू और मुसलमान का रहना सहना आपस का किसा था उस टाइम? उसका आपस का रहना ठीक ठाक बरते थे। अच्छा यानी पाकिस्तान जिद नहीं बने था, ठीक ठाक बरते थे? बिल्कुल ठीक ठाक बरते थे, लेवा देवे भी थे, डांगर दो दो आकर। अच्छा डांगर पशु खरीदना फरोख्त लेना देना था, इतना ही बुरा है रूटीन में? हाँ बाकी लड़का खामे खो। अच्छा खामे खूम थे लेकिन कारोबारी बिजनेस आना जाना था? हाँ। अच्छा तो ये बताओ कि जब फिर पाकिस्तान बन गया फिर उनका रवैया किसा था? फिर पाकिस्तान बनने एक बताओ, पहले तो एक तरह गाँव में दूसरे थे बानिए या बामन, किसी का नाम याद है तेरा? नाम भूल गया नाम पढ़ा सारे का जान लगा, कोई एक अद्धे का नाम जान लगा। फिर एक अद्धे एक वाणिया था, उसका नाम रुगा था। ते रुगा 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 वाणिया। अच्छा वो तो क्या करा करता, काम क्या था उसका? दुकान। अच्छा रुगा वाणिया की दुकान थी? दुकान थी उनकी, इसका मतलब ये और ये दुकान। अच्छा यानी दुकान वाणिया की होया करती उस टाइम? हाँ दुकान ये दुकान सर ये वाणिया का थी, मुसलमान दुकान थी वो। अच्छा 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 यानी मुसलमान का या हिंदू दूसरे जो है चूड़े चमार उनके भी नहीं थे? ना चूड़े चमार से चूड़े जो है थे चूड़ियाँ मुसलमान जी चूड़ियों बंद है। अच्छा उनके यानी दुकान तो कौन सिर्फ बानिया की होया करती? बानिया दुकान। अच्छा रुगा बानिया था उसकी दुकान थी, तर पड़ोस में था बहु आर्टिस्ट पास। और किसी की दुकान तर किसकी थी? लगा अरे तुम्हारे को
ਮੈਂ ਦੋ ਤਿੰਨ ਦੁਕਾਨ ਨੇ ਮਗਰੀ ਮਗਰੀ ਅੱਛਾ ਅੱਛਾ ਤੋ ਮੈਂ ਬਹੁਤ ਮਜ਼ੇ ਮੈਨੂੰ ਕਿਉਂ ਹੂੰ ਅੱਛਾ ਬਾਹਣਾ ਦੇ ਨਾਮ ਯਾਦ ਹੈ ਕਿਸੇ ਨੇ ਪੈਗਾਮ ਮਸੀਤ ਥੀ ਸੇਚ ਮਾਰੋ ਬੜੇ ਬੱਚੇ ਤਾਂ ਮਸੀਤ ਤਾਂ ਤਰ ਕਰ ਕਿਸ ਪਾਸਾ ਤਾਂ ਮਾਰ ਮਸੀਤ ਤਾਂ ਮਾਰ ਮਸੀਤ ਤਾਂ ਬਾਰੇ ਕਿਸ ਪਾਸਾ ਯਾਨੀ ਛਿਪਦਾ ਕਾ ਨਹੀਂ ਇਹ ਮਸੀਤ ਮਾਰ ਰਹਾ ਵਾ ਕਿਸ ਪਾਸਾ ਨਮ ਬੜਨ ਲੱਗ ਅੱਛਾ ਹੋਰ ਛੋੜ ਕਾ ਕੇ ਫਿਰ ਅੱਛਾ ਨਹੀਂ ਤਰ ਲਵਾ ਤਰ ਲਵਾ ਤੋ ਤਰ ਪੜੋਸ ਮਾ ਘਰ ਸਾਰੇ ਮੁਸਲਮਾਨਾਂ ਕਿਥੇ ਕੋਈ ਹਿੰਦੂਆਂ ਕੇ ਕਿਥੇ ਸਾਰੇ ਮੁਸਲਮਾਨਾਂ ਅੱਛਾ ਤਰ ਪੜੋਸ ਮੇ ਹਿੰਦੂ ਕੋਣ ਤੇ ਔਰ ਮਤਲਬ ਸ਼ੇ ਬਜ਼ਾਰ ਬਜ਼ਾਰ ਹੋ ਗਿਆ ਅੱਛਾ ਬਜ਼ਾਰ ਹੈ ਮਤਲਬ ਦੇ ਅੱਛਾ ਤੂੰ ਤਾਰੇ ਖੇਤ ਕਿਸ ਪਾਸਾ ਤੇ ਮਾਰੇ ਖੇਤ ਇਸ ਪਾਸਾ ਅੱਛਾ ਅੱਛਾ ਆਪਣਾ ਦੱਖਣ ਕਾ ਨਹੀਂ ਦੱਖਣ ਫਾਰੇ ਤੋ ਤਾਰੇ ਖੇਤਾਂ ਵਿੱਚ ਹੋ ਰਹੇ ਵੀ ਤੁਸੀਂ ਹਿੰਦੂਆਂ ਕੇ ਖੇਤ ਥੇ ਹਾਂ ਕਿਨ ਕੇ ਥੇ ਕੁਛ ਆਗਾ ਜੋ ਬਰਸਾਣਾ ਵਿੱਚ ਅੱਛੇ ਸਿੱਖਾ ਦੇ ਅੱਛਾ ਬਰਸਾਣਾ ਗਾਮ ਕੇ ਤਾਂ ਲਵਾ ਲੱਗਿਆ ਕਰਦਾ ਹਾਂ ਲਵੇ ਡੇਢ ਵਿੱਚ ਚੋਏ ਮਤਲਬ ਕਿ ਪੈਂਤੀ ਸਾਲ ਹਜ਼ਾਰ ਮੈਂ ਯੂ ਪੁੱਛਣਾ ਚਾਹੁੰਦਾ ਕਿ ਉੱਥੇ ਨਾ ਵੀ ਉਵੇਂ ਔੜਾ ਰਹਿ ਗਿਆ ਆ ਤੂੰ ਗਏ ਕਈ ਗਾਮਾਂ ਮੈਂ ਤੁਹਾਨੂੰ ਕਿਹਾ ਵੀ ਇਹਨਾਂ ਨੂੰ ਮਾਰੋ ਮੁਸਲਮਾਨਾਂ ਨਹੀਂ ਕਈ ਸੇ ਤੇ ਜਿਨ੍ਹਾਂ ਨੇ ਕਿਹਾ ਵੀ ਕੋਈ ਬਚਾ ਕੇ ਕਈ ਆਪ ਵੀ ਛੋੜ ਗਏ ਇਸ ਤਰ੍ਹਾਂ ਪੁੱਛੂ ਮੈਂ ਮੈਂ ਸਰ ਤੁਹਾਨੂੰ ਕੋਈ ਮਾਰੇ ਗਾਮ ਪਰ ਉੱਤੇ ਜਿਸ ਮਾਰ ਕਾਟ ਹੋਈ ਹੈ ਮੈਂ ਉਸਨੂੰ ਗੁੰਥਲਾ ਖੜਾ ਕਰ ਅੱਛਾ ਗੁੰਥਲਾ ਜਾ ਰਿਹਾ ਥਾ ਗੁੰਥਲਾ ਥਾ ਉਸਨੂੰ ਗੁੰਥਲਾ ਤਾਂ ਰਿਸ਼ਤੇਦਾਰੀ ਥੀ ਹਾਂ ਮੇਰੀ ਬਾਂਟ ਗਈ ਅੱਛਾ ਗੁੰਥਲਾ ਮੈਂ ਰਾਣਾ ਫੁੱਲ ਜਾ ਰਿਹਾ ਇਸ ਸਪੀਕਰ ਥਾ ਰਾਣਾ ਫੁੱਲ ਹਾਂ ਇਸ ਕੇ ਬਚਾਇਆ ਜਾ ਕੇ ਅੱਛਾ ਇਹ ਲੱਖ ਨੂੰ ਮੈਂ ਇਸ ਕੇ ਪੁਣਾ ਮੈਂ ਬਣਾ ਜਾ ਨਾ ਬਣੇ ਚਾਰੇ ਵਾਈ ਬੋਲ ਜੀ ਸਾਹਿਬ ਅੱਛਾ ਅੱਛਾ ਜੇ ਮੌੜੀ ਦਾ ਇਹ ਫਿਰ ਦੋ ਵੀ ਖੇੜੀ ਸੀ ਗੁਜਰਾ ਗਈ ਗੁਜਰਾ ਵੀ ਖੇੜੀ ਗੁਜਰਾ ਗਈ ਅੱਜ ਦੇ ਮੁਸਲਮਾਨ ਦੇ ਅੱਗੇ ਠੀਕ ਹੈ ਉਹ ਹਿੰਦੂ ਦਾ ਕਹਾ ਮੁਸਲਮਾਨ ਦਾ ਹਥਿਆਰ ਨੂੰ ਖਰਾ ਸਾਨੂੰ ਗੁਜਰ ਹਮ ਗੁਜਰ ਸਾਰੇ ਰਲ ਮਿਲ ਕਰ ਆਵਾਂਗੇ ਇੱਕ ਵੇੜੇ ਇੱਕ ਵੇੜੇ ਬਣ ਜਾਓ ਅੱਛਾ ਵੀ ਇੱਕ ਹਿੰਦੂ ਬਣ ਜਾਓ ਤੁਮ ਵੀ ਇੱਕ ਵੇੜੇ ਬਣ ਜਾਓ ਅੱਛਾ ਇਕੱਠੇ ਹੋ ਆਮ ਇਕੱਠੇ ਹੋ ਜਾਏਗਾ ਭਾਈ ਭਾਈ ਅੱਛਾ ਉਹ ਮੁਸਲਮਾਨ ਦੇ ਇਮਾਨਦਾਰ ਕਿਸੇ ਲੰਬਾ ਚੌੜਾ ਵੇੜਾ ਦੱਸੇ ਗਏ ਹਿੰਦੂ ਨੇ ਜੇ ਮਾਰਨ ਫਿਰੇ ਅੱਛਾ ਹਿੰਦੂ ਮਾਰਨ ਲੱਗੇ ਮੁਸਲਮਾਨ ਸਾਗਾ ਦਰਵਾਜ਼ਾ ਤੋੜ ਗਿਆ ਅੱਛਾ ਦਰਵਾਜ਼ਾ ਤੋੜ ਖੋਲ ਲਿਆ ਮਨਾਸੀ ਦੇ ਖੁਸ਼ ਕਰਨਾ ਸਾਰਾ ਕੀਤਾ ਸਾਰੀ ਖੜੀ ਫਿਰ ਨਾਲ ਦੂਸਰੇ ਮੇਰੇ ਬਾਪ ਗਿਆ ਸਵੇਰੇ ਗੁੰਥਲਾ ਹਾਂ ਅੱਛਾ ਜਨਾਨੀ ਜੁੱਤੀ ਪਾਇਰ ਕਾ ਪੱਟੇ ਪਰਾਣਾ ਕੱਪੜੇ ਪਾਇਰ ਕਾ ਫਿਰ ਮੈਨੂੰ ਮੈਂ ਲੈ ਕੇ ਆਇਆ ਤਨ ਆਪਕਾ ਉਰੇ ਲਈ ਆਇਆ ਫਿਰ ਆਪਣਾ ਤਰਾਬੜੀ ਮੈਂ ਆਪਣੀ ਮੈਂ ਰਾਤ ਨੂੰ ਫਿਰ ਮੇਰੇ ਬਾਪ ਨੇ 400 ਰੁਪਏ ਕਮਾਇਆ ਤੇ ਸੀ ਇੱਕ ਬਾਹ ਮੰਨ ਸਕਦਾ ਸੀ ਚਰਚੀ ਦਾ ਰਾਤ ਨੂੰ ਰਾਤ ਆਇਆ ਲਈ ਚਲੋ ਅੱਜ ਕੁੜੋ ਅੱਜ ਕੁੜੋ ਅੱਜ ਕੁੜੋ ਦੁਨੀਆਂ ਕਾਢੇ ਜੋੜ ਕਾਢੀ ਖੜੀ ਗਈ ਅੱਛਾ ਤਰਗਾਮ ਮੈਂ ਵੀ ਹੋ ਗਈ ਛੋਟੇ ਮੋਟੇ ਕੰਮ ਜਿਸਦੇ ਵੀ ਸੀ ਮਾਰੇ ਕੰਮ ਆ ਗਏ ਅੱਛਾ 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 ਯਾਨੀ ਮੇਰੇ ਨਾਨਕੇ ਮੇਰੇ ਗਾਉਂ ਆ ਗਏ ਤੇ ਨਾਨਕੇ ਉਲਾਣ ਵਾਲੇ ਵੀ ਆਪੜੀ ਆ ਗਏ ਥੇ ਰਾਬੜੀ ਤਾਂ ਤੁਮ ਅੱਗੇ ਕਿਹੜੇ ਗਏ ਆਗਾ ਪੈਦਲ ਆਈਏ ਅੱਛਾ ਅੱਛਾ ਕੱਥਲ ਆ ਗਏ ਨਹੀਂ ਉੜ ਤਾਂ ਫਿਰ ਤੁਮ ਰਾਤ ਨੇ ਕਿਸ ਟਾਈਮ ਚੱਲੇ ਤਾਂ ਆਬੜੀ ਮਤਾਂ ਚੜਕੀ ਸਵੇਰੇ ਚੱਲੇ ਤੁਮ ਤੋਂ ਪੂਰਾ ਗਾਮ ਤੁਮ ਵੀ ਅਰਜਨ ਸਿੰਘ ਬਾਕੀ ਗਾਮਾਂ ਗਿਆ ਰਹੇ ਤੇ ਮੈਂ ਵੀ ਸਾਰੇ ਕਾਫਰਾ ਇਕੱਠੇ ਚੱਲੇ ਅੱਛਾ ਹੋਰ ਕਿਸ ਗਾਮ ਗਿਆ ਰਹੇ ਤਰ ਦੋ ਰਹਿ ਮਾਲ ਸੁਣ ਕੇ ਵੀ ਅੱਛਾ ਸੁਣ ਕੇ ਵੀ ਜੁਨ ਜੁਨ ਰਿਸ਼ਤੇਦਾਰ ਸੀ ਹਾਂ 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 ਸਾਰੇ ਰਿਸ਼ਤੇਦਾਰ ਆ ਗਏ ਅੱਛਾ ਆਪ ਕੇ ਰਿਸ਼ਤੇਦਾਰਾਂ ਕੇ ਜਾ ਰਹੇ ਤੇ ਅੱਛਾ ਫਿਰ ਤੁਮ ਚੱਲ ਪੜੇ ਫਿਰ ਸਵੇਰੇ ਹਮ ਚੱਲ ਪੜੇ ਕਰਦੇ ਨੇਗਾ ਅਰਸ ਘਰ ਕਾ ਸਮਾਨ ਘਰ
ਉਹ ਸਭ ਛੱਡਿਆ ਉੱਠੀ ਸਮਾਨ ਮਤਲਬ ਬੰਨੇ ਛੜਿਆ ਗਾਣੇ ਦੇ ਔਡਰ ਦੇ ਸੀ ਆਪਾਂ ਘਰ ਰੱਖ ਆਪਾਂ ਕੀ ਚੱਲ ਪੜੇ ਨੂੰ ਆਉਂਦੇ ਉਹਨਾਂ ਬੈਠੀ ਸੀ ਆਪਾਂ ਤਾਂ ਚਰਮੜੇ ਵੱਲ ਲਾ ਲਓ ਅੱਛਾ ਚੋ ਰਸਤੇ ਵਾਲ ਕਾਥਰ ਆ ਕੇ ਪੜੀ ਆਪਣੋ ਕਾਥਰ ਪੜੀ ਜਾ ਮਲਾ ਕਰ ਦੂਆ ਗੱਡੀ ਬੈਠੇ ਜੇ ਜਦਾ ਦਾ ਡੋਗਰ ਸਾ ਕਾਥਰ ਦਾ ਇਹ ਡੋਗਰ ਦਾ ਵਿਆਹ ਹੈ ਕੱਥਲ ਵਾਲੇ ਡੋਗਰ ਆ ਰਹੇ ਹੈ ਕਿਹੜੇ ਬੈਠੇ ਹੈ ਇਹ ਉਹਨਾਂ ਮੁਲਤਾਨ ਬੈਠੇ ਜਿਹੜਾ ਡੋਗਰ ਨੂੰ ਖੇਡ ਰਹੇ ਹੈ ਅਗਲੇ ਦਿਨ ਪਿਛਲੇ ਤੋ ਪੈਦਲ ਚੱਲ ਪੜੇ ਸਭ ਪੈਦਲ ਆਇਆ ਨਹੀਂ ਤਾਂ ਫਿਰ ਬੁੱਢੇ ਬਾਲਕ ਬਿਮਾਰ ਲੁਗਾਈ ਇਵੇਂ ਕੀ ਕਰਦੇ ਨੇ ਗੱਡੀ ਵਾਹਨ ਗੱਡੀ ਸੇ ਬੜਾ ਜੁੜ ਰੱਖਦੇ ਅੱਛਾ ਬੜੇ ਜੁੜੇ ਬੁੱਢੇ ਬਿਮਾਰ ਗਾੜੀਆਂ ਬਿਠਾ ਲਈਏ ਹਾਂ ਅਰੀ ਤਰ੍ਹਾਂ ਫਿਰ ਖਾਣਾ ਪੀਣਾ ਇਤਨਾ ਥਾ ਕਹਿੰਦੇ ਨੇ ਪਹੁੰਚਾ ਹਾਂ ਮੇਰਾ ਕਹਦਾ ਰਾਤ ਤੈਰਿਆ ਮੈਂ ਚਣੇ ਇਹਨਾਂ ਸਨਾਂ ਚਾਹ ਦੀਏ ਪਾਣੀ ਪੀ ਲਿਆ ਨਹੀਂ ਪਾਣੀ ਸ਼ਾਇਕ ਔਰ ਟੋਇਆ ਪਾਣੀ ਖੜਿਆ ਲੰਬੇ ਬੜਕ ਪਾਣੀ ਪੀਆ ਕੋਈ ਅਮਜਾ ਜੇ ਰੱਖਦੇ ਅੱਛਾ ਤੋ ਇਤਨੇ ਦਿਨ ਨਹੀਂ ਕਹਿੰਦੇ ਨੇ ਮੈਂ ਪਹੁੰਚੇ ਤਾਂ ਫਿਰ ਤੋ ਤੁਮ ਇਤਨੇ ਦਿਨ ਫਿਰ ਖਾਇਆ ਪੀਆ ਕਰਦਾ ਨੂੰ ਮੈਂ ਚਣੇ ਚੁਣੇ ਗੋਬਰ ਖਾਣਾ ਖਾ ਸਾਰਾ ਕੁਛ ਰਸਤਾ ਮੈਂ ਰਾਤ ਹੁੰਦੀ ਫਿਰ ਕਿਸ ਰਾਤ ਹੁੰਦੀ ਰਾਤ ਬੈਠ ਜਾਂਦੇ ਅਗਲਾ ਕਾਫਲ ਸਿਰ ਗਿਆ ਬੈਠ ਗਿਆ ਪਹਿਲਾ ਕਾਫਲ ਪਿੱਛੇ ਕੰਮ ਦਾ ਸੁਣੀ ਦਾ ਲੜਾਈ ਆ ਰਾਤ ਹੋਈ ਨਹੀਂ ਫਿਰ ਤੁਮ ਇਤਨੇ ਦਿਨ ਪਹੁੰਚੇ ਉਰਾਈ ਤਾਂ ਧੂਲਣ ਧੂਲ ਮਾਟੀ ਮਾਟੀ ਹੋ ਗਏ ਹੋਗੇ ਫਿਰ ਤੋਂ ਕੱਚੀ ਸੜਕਾਂ ਧੂਲ ਧੂਲ ਸੀ ਸਿਖਾਣਾ ਬੜੇ ਮੁਕਾਬਲੇ ਕਰੇ ਮਾਰੇ ਕੋਲ ਬੜੇ ਮਾਰ ਅੱਛਾ ਹਮਲੇ ਕੋਈ ਹਮਲੇ ਉਹ ਫਿਰ ਉਹਨਾਂ ਅਫਸਰ ਅਫਸਰ 2 ਲੱਖ 2.5 ਲੱਖ ਰੁਪਇਆ ਦੀ ਤਾਂ ਫਿਰ ਮੋਟਰਸਾਈਕਲ ਦਾ ਗੱਛਾ ਗੱਛਾ ਫੇਰੇ ਮਾਰੇ ਅੱਛਾ ਫੌਜ ਵਾਲੇ ਬਚਾਉਣ ਮਾਰੇ ਅੱਛਾ ਅੱਛਾ ਯਾਨੀ ਧਾਰਾ ਨੁਕਸਾਨ ਤਾਂ ਨਹੀਂ ਹੋਇਆ ਨਾ ਕੋਈ ਮਾਰਾ ਇਹ ਬੇਚਾਰੀ ਫਿਕਰ ਦੀ ਗੱਡੀ ਸੀ ਪਿੱਛਾ ਵਾਹ ਲੁੱਟਿਆ ਸਿਖਾਣਾ ਅੱਛਾ ਧਾਰ ਗਾਮ ਕੇ ਫਕੀਰ ਤੇ ਇਹ ਵੀ ਕੜੇ ਬੈਠੇ ਐਵੇਂ ਖੇਡ ਰਹੇ ਕੋਈ ਪੁੱਤਾਂ ਨਾਲ ਖੜਾ ਖੜਾ ਖੇਡ ਰਿਹਾ ਕੋਈ ਕਰਾਚੀ ਬੈਠੇ ਆ ਕੋਈ ਪੱਟੀ ਬੈਠੇ ਆ ਅੱਛਾ ਅੱਛਾ ਨਹੀਂ ਅਰੇ ਤਾਰੇ ਆਬੜੀ ਵਾਲੇ ਕਿਹੜੇ ਕਿਹੜੇ ਬੈਠੇ ਆ ਆਬੜੀ ਵਾਲੇ ਤਾਂ ਬੜੇ ਖੇਡ ਰਹੇ ਆਬੜੀ ਸਾਰੇ ਪਾਕਿਸਤਾਨ ਵੀ ਵੱਖਰਗਾਨੇ ਵੀ ਬੈਠੇ ਆ ਮੇਰੇ ਖਿਆਲ ਵੱਖਰੇ ਬੈਠੇ ਵੱਖਰੇ ਬੈਠੇ ਆ ਬਈ ਮੁਹਿਰਾਣੇ ਬੈਠੇ ਆ ਅੱਛਾ ਸ਼ਾਹਕੋਟ ਵੀ ਬੈਠੇ ਆ ਸ਼ੇਖੂਪੁਰਾ ਬੈਠੇ ਆ ਅੱਛਾ ਫਿਰ ਵੀ ਬੈਠੇ ਆ ਬਾਈਡਰ ਬਾਹਰ ਬੈਠੇ ਆ ਮੰਦਰਾ ਬੈਠੇ ਆ ਮੰਦਰਾ ਵੀ ਮੰਦਰਾ ਰਾਵਲ ਪਿੰਡੀ ਤੋਂ ਹੈ ਮੰਦਰਾ ਤੁਹਾਨੂੰ ਨਾ ਹੈ ਮੰਦਰਾ ਹੈ ਹੈਡ ਬੋਲੋ ਦਾ ਹੈ ਹੈ ਲਾਹੌਰ ਹੈਡ ਬੋਲੋ ਨਹੀਂ ਹੈ ਅੱਛਾ ਅੱਛਾ ਬੱਲੋ ਕੀ ਤੋਂ ਹੈ ਹਾਂ ਬੱਲੋ ਤੋਂ ਹੈ ਕੱਖਾ ਮਾ ਮੰਦਰਾ ਬੈਠੇ ਆ ਉਹ ਤੋਂ ਸਾਰੇ ਖਿੰਡੇ ਬਣੇ ਆ ਸਾਰੇ ਖਿੰਡੇ ਅੱਛਾ ਜਿਹੜਾ ਪੁੱਛੇਗਾ ਕਠੇ ਜਾ ਕੇ ਪੁੱਛੇ ਤੋਂ ਆਵੜੇ ਬਾਅਦ ਹਰ ਜ਼ਿਲ੍ਹੇ ਵਿੱਚ ਤਾਰਾ ਅੱਛਾ ਇਹ ਬਤਾਓ ਕਿ ਆਪਣਾ ਕੋਈ ਇਸੇ ਗਾਮ ਵੀ ਇੱਥੇ ਜਿਨ ਪਰ ਅਟੈਕ ਹੋਇਆ ਬੰਦੇ ਮਾਰੇ ਗਏ ਹੋਵੇ ਪਤਾ ਹੋਵੇ ਤਾਂ ਮੈਂ ਸੁਣਿਆ ਹੋਵੇ ਆਇਆ ਲੁਹਾਰੀ ਵਿੱਚ ਕਿਹਨਾਂ ਬੰਦੇ ਹੋਏ ਸੀ ਅੱਛਾ ਲੁਹਾਰੀ ਪਏ ਲੁਹਾਰੀ ਵਾਲੇ ਬੰਦੇ ਮੇਰੇ ਮਾਮੇ ਜੀ ਮਾਮੇ ਸੀ ਤੀਨ ਭਾਈ ਚਾਰ ਚਾਰ ਕੇ ਤੀਨ ਨਾਲ ਬਿਠਾਏ ਸੀ ਇਹ ਮੁੰਡਾ ਫਰੋਜ਼ ਹੈ ਜਾਣੇ ਨਾ ਫਰੋਜ਼ ਇਹ ਬੜੇ ਬੈਠੇ ਆ ਇਹ ਠੀਂਗੀ ਪੁਰ ਬੈਠੇ ਅੱਛਾ ਠੀਂਗੀ ਪਰ ਪੁਰ ਸੇ ਚੱਕਮਾ 50 ਮੈਂ ਨਾ ਠੀਕ ਹੈ ਉੱਪਰ ਬੈਠੇ ਆ ਅੱਛਾ ਪੁਲ ਪੇ ਬੈਠੇ ਆ ਚੱਕ ਮੈਂ ਨਹੀਂ ਬੈਠੇ ਪੁਲ ਤੇ ਮਕਾਨ ਦੁਕਾਨਾਂ ਬਣਾ ਰੱਖੀ ਅੱਛਾ ਪੁਲ ਤੇ ਸਾਰੇ ਪਾਸਾ ਗਏ ਨੇ ਪਤਾ ਮਕਾਨ ਅੱਛਾ ਹੋਰ ਕੋਈ ਕੰਮ ਧਰ ਕੇ ਥਲ ਕੇ ਧਾਰੀ ਏਰੀਆ ਮੈਂ ਕਿਸੇ ਕੰਮ ਪਾ ਹੋਇਆ ਅਟੈਕ ਅਟੈਕ ਵੀ ਮੈਨੂੰ ਦੇਖੋ ਸਹੀ ਆ ਦਾ 70 75 ਕੰਮ ਆ ਕੇ ਕੇ ਮਰ ਗਿਆ ਅੱਛਾ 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 ਤੋ ਤਾਂ ਫਿਰ ਉਰੇ ਜਿਸ ਟਾਈਮ ਕਸੂਰ ਮਾਏ ਫਿਰ ਕਸੂਰਾ ਕਸੂਰ ਤਾਂ ਫਿਰ ਸਦਰ ਬਾਜ਼ਾਰ ਹੈ ਕਸੂਰ ਕਿਤੇ ਨਹੀਂ ਦਿੰਦਾ ਇਹ ਕਸੂਰ ਤੋਂ 5-10 ਰਹੇ ਸੀ ਬਸ ਉਸ ਤੋਂ ਬਾਅਦ ਫਿਰ 1.5 ਮਹੀਨੇ ਕੰਮ ਤਾਂ ਲੌਟਦਾ ਇਸ ਪਾਸਾ ਵੈਲਟਨ ਕੈਂਪ ਹਾਂ ਵੈਲਟਨ ਵੈਲਟਨ ਦਾ ਇਸ ਪਾਸਾ ਸਾ ਅੱਛਾ ਤੁਮ ਕੋਲ ਸਮਾਂ ਥੇ ਹਾਂ ਤੇ ਅਲਾਣਾ ਬੋਲੀ ਕੰਮ ਅੱਛਾ ਬੋਲੀ ਕੰਮ ਤੇ ਅਲਾਣਾ ਵਾਲੇ ਹਾਂ 1.5 ਮਹੀਨੇ ਕੰਮ ਵਾਲੇ ਕੌਣ ਸਾ 1.5 ਮਹੀਨੇ ਕੰਮ ਅੱਛਾ ਯੂ ਵੀ ਕੈਂਪ ਥਾ ਅੱਛਾ ਕਈਏ ਕੈਂਪ ਤੇ ਫਿਰ ਤੋਂ ਇਸਕਾ ਮਤਲਬ ਹਾਂ ਵੈਲਟਨ ਅੱਛਾ ਗਣੇ ਕੈਂਪ ਲੱਗ ਰਹੇ ਥੇ ਅੱਛਾ ਫਿਰ ਉਸ ਕੈਂਪ ਮੈਂ ਫਿਰ ਅੱਗੇ ਖੜਾ ਗਏ ਤੁਮ ਅਗਰ 2 ਸਾਲ ਚੌਲ ਖਾਏ ਉਠਾ ਫਿਰ ਗੌਰਮੈਂਟ ਕਹਿ ਰਹੀ ਸਭ ਕੰਮਾਂ ਬੜ ਜਾਓ ਅੱਛਾ ਭਰੇ ਪੜਿਆ ਮਕਾਨ ਭਰੇ ਪੜਿਆ ਮੰਜ਼ਿਲ ਵਿੱਚ ਸਾਰੀ ਚੀਜ਼ ਪੜੀ ਇਹ ਬੋਲੇ ਜ਼ਿਲ੍ਹੇਵਾਰ ਪਸੰਦ ਯਾਰ ਲੋਕ ਮੰਨਨੇ ਕੋ ਨਹੀਂ ਬੋਲੇ ਲੋਕ ਸੇ ਵੀ ਬਣੇ ਪਤਾ ਨਹੀਂ ਕਹੜਾ ਕਰੇ ਜੇ ਭਾਈ ਕਹੜਾ ਬਣਾ ਗਿਆ ਹੁੰਗਾ ਹਾਂ
ਬਸਾਓ ਗੌਰਮੈਂਟ ਬੋਲੀ ਵੀ ਸਾਨੂੰ ਗਾਮ ਸਾਰੇ ਸ਼ਹਿਰ ਭਰੇ ਬੜੇ ਸ਼ਹਿਰਾਂ ਮੈਂ ਬੜੇ ਜੋ ਜ਼ਿਲ੍ਹੇਵਾਰ ਨਹੀਂ ਜ਼ਿਲ੍ਹੇਵਾਰ ਕੋਈ ਵਸਾਏ ਫਿਰ ਜੂ ਖਾਨ ਲਿਆਖਤੇ ਬੁਰਾ ਸਾਹ ਗਜਾਨ ਲਾਜਪੁਰ ਰਾਣ ਬਾਜੂ ਗੱਲ ਮਰਵਾਈ ਦੀ ਆ ਫਿਰ ਸਾਇਕਲ ਗੱਡੀ ਜੋ ਭਰੀ ਮਾਲ ਉਹ ਮਾਲ ਸਿੰਘ ਠਹਿਰ ਅੱਛਾ ਫਿਰ ਛੇ ਮਹੀਨੇ ਰਹੇ ਆ ਕੌਣ ਸੀ ਜਗ੍ਹਾ ਪਾਣੀ ਪਾਣੀ ਵਾਪਸ ਨਹੀਂ ਆ ਕੌਣ ਸੇ ਜ਼ਿਲ੍ਹੇ ਮੈਂ ਸਿੰਧ ਮੈਂ ਹੈ ਸਿੰਧ ਮੈਂ ਕੌਣ ਸੇ ਜ਼ਿਲ੍ਹੇ ਮੈਂ ਰਹੇ ਜ਼ਿਲ੍ਹਾ ਨਵਾਬਸ਼ਾ ਅੱਛਾ ਜ਼ਿਲ੍ਹਾ ਨਵਾਬਸ਼ਾ ਤੇ ਤਹਿਸੀਲ ਨੌਸ਼ਹਿਰਾ ਅੱਛਾ ਉੜ ਤੇ ਫਿਰ ਵਾਪਸ ਆਏ ਉੜ ਤੇ ਵਾਪਸ ਆਏ ਕੁਛ ਠੰਡੇ ਮੰਗਾਏ ਤਾਂ ਗਾਣਾ ਠੰਡੇ ਦਾ ਉੜਕਾ ਆਇਆ ਕੁਛ ਰਹਿ ਵੀ ਤੋ ਗਏ ਹੈਂ ਕੁਛ ਰਹਿ ਵੀ ਤੋ ਗਏ ਸਿੰਧ ਮੈਂ ਰਹਿ ਵੀ ਬਚਾਰੀ ਦੁਨੀਆ ਸਾਰੇ ਆਏ ਕੋਈ ਨਹੀਂ ਬੁਤੇਰੇ ਰਹਿ ਵੀ ਮਾਰੇ ਆਪਣੇ ਮੇਰੇ ਬਾਬਾ ਤਿੰਨ ਭਾਈ ਹੈ ਮੈਂ ਉੜ ਸਿੰਧ ਹੋਈ ਹੈ ਮਠਿਆਣੀ ਮੈਂ ਅੱਛਾ ਮਠਿਆਣੀ ਮੈਂ ਆਬੜੀ ਕੇ ਔਰ ਸਿੰਧ ਵੀ ਉੱਠੇ ਹੈ ਹਾਂ ਅੱਛਾ ਅੱਛਾ ਫਿਰ ਤਾਂ ਪੰਜਾਬ ਔਰ ਸਿੰਧ ਪੂਰਾ ਸਾਰਾ ਕੋਈ ਖਿੰਡ ਗਏ ਫਿਰ ਸਭ ਤਾਂ ਹਾਂ ਲੱਗ ਰਿਹਾ ਕਿ ਇਸਾ ਬੜਾ ਕੰਮ ਤਾਂ ਕਿ ਇਸਾ ਬੜਾ ਇਹ ਜਿਹਦੇ ਖਾਨਦਾਨ ਮੈਂ ਸਿਉਣ ਬੜੀ ਸੀ ਸਭ ਕੰਮਾਂ ਤੋਂ ਜਿਹਦੇ ਫਿਰੋਜ ਮਾਂ ਲੌਂਗੋਵਾਲ ਬੜੀ ਸੀ ਅੱਛਾ ਅੱਛਾ ਹਾਂ ਇਸ ਬਾਰਾਂ ਮੈਂ ਕੁਛ ਕਿਸ ਗਾਮ ਕੇ ਬੈਠੇ ਹੈ ਪੂਰਾ ਬਾਰਾਂ ਪੂਰਾ ਨੂੰ ਇਕੱਲਾ ਘਰ ਫੇਰ ਗਿਆ ਯਾਨੀ ਇਹ ਘਰ ਤੇਰਾ ਬਸ ਉਰਾ ਹੈ ਆਬੜੀ ਕਾ ਹਾਂ ਬਾਹਰ ਜਾਏ ਜਬਰੀ ਮਾਂ ਮੇਰੀ ਫੌਤ ਹੋਈ ਤੁਰਾ ਅੱਛਾ ਮੈਂ ਛਾ ਮਹੀਨੇ ਪੂਰਾ ਆਇਆ ਤਾ ਮੁੜ ਕੇ ਗਿਆ ਨਹੀਂ ਉਹ ਸਾਲ ਖਰਾਬ ਉਰਾ ਬਾਹਰ ਬੈਠ ਹੋਣੀ ਪਵਾ ਕੇ ਫਿਰ ਚਲਿਆ ਗਿਆ ਸਰਗੋ ਦਾ ਅੱਛਾ ਅੱਛਾ ਹੋਰ ਤਿੰਨ ਚਾਰ ਸਾਲ ਰੁਕਦਾ ਰਿਹਾ ਠੀਕ ਫੋਨ ਕਢਵਾਇਆ ਫਿਰ ਠੀਕ ਉਹਦੇ ਨਾਲ ਚਲੇ ਗਿਆ ਤਿੰਨ ਚਾਰ ਜੰਗਲਾਤ ਨਾ ਕੋਈ ਨੌਕਰੀ ਕਰੀ ਅੱਛਾ ਅੱਛਾ 120 ਹਜ਼ਾਰ ਥੋੜ੍ਹਾ ਸੋਨਾ ਦੀ ਆਦਤ ਠੀਕ ਫਿਰ ਸੰਨ 65 ਹੈ ਸੰਨ 65 ਜੰਗ ਬੰਦ ਹੋਇਆ ਫਿਰ ਅੱਛਾ ਫਿਰ ਉਹ ਖਤਮ ਹੋ ਗਿਆ ਬਾਈ ਕੀ ਸ਼ਾਦੀ ਨਾਲ ਫਿਰ ਚਾਰ ਜਣੇ ਆਉਣਾ ਘਰ ਠੀਕ ਚਲ ਠੀਕ ਹੈ ਬਾਈ ਹੋਰੀ ਰਿਹਾ ਹੈਂ ਸਾਰੀ ਵਰਤੋਂ ਬੜੀ ਬੜੀ ਹੋਈ ਆ ਫਿਰ ਜੇਬ ਤਾਂ ਯਾਦ ਰਹੀ।